बालासाहब हॉस्पिटल नाम सिर्फ उन्होंने बालासाहब हॉस्पिटल महाराज के नाते असी कमेंट करना नहीं चाहते, पर उत्थे कमेटी का कोई इंतजाम ही नहीं है। कोई बंदा अगर स्कूटर तो भी डिग जाता है या पैदल ठोकर खा के डिग जाता है तो उन्होंने फर्स्ट एड देने वास्ते भी उन्होंने कोई चीज़ नहीं हैगी है। सर 100 बैल नहीं 30 बैल उन्होंने शुरू हुए थे जिदे विचों 12 मशीन उन्होंने कम नहीं कर रही। लास्ट एक महीने तो उत्थे नवा पेशेंट कोई उन्होंने नहीं लिया है और कदू दोबारा लैनगे कोई उम्मीद सानू नज़र नहीं आ रही। पुराना जिहड़ा पेशेंट हैगा उन्होंने ही वो थोड़ा बहुत डायलिसिस कर रहे हैं, वो भी कुछ पेशेंट वो जो उन्होंने को दूजा छोटा हॉस्पिटल उत्थे रैफर कर देते हैं, उत्थे उन्होंने बिल दस देते हैं 40,000 50,000 30,000 रुपया, तो बंदा बड़ी उम्मीद लैके उत्थे आता है लेकिन ना उम्मीद ही करके और पछतांदा होया उत्थों वापस चला जाता है। सर जी उत्थे कल भी साढ़े को पेशेंट उत्थों साढ़े को वापस आया गुरुद्वारा रकाबगंज साहब तो उन्होंने एडमिशन ही नहीं दिता। वो कहते जी उन्होंने लेवल जो 85 तो उपर होना चाहिए। जिहड़ा 550 बैड स्टार्ट होना सी उहदे नालों वो ज़्यादा फायदेमंद सी 100 बैड दे डायलिसिस सेंटर तो असी अज वेख रहे हैं। मेरे जिन्हें भी दोस्त ने या जानकार ने और जिन्हें भी बंदे गए ने उधर 100 डायलिसिस सेंटर दे हॉस्पिटल च उन्होंने रिस्पोंस यही है कि उधर कोई फैसिलिटी नहीं है, कोई चंगे तरीके का स्टाफ नहीं है, कोई वधिया रिस्पोंस नहीं आ रहा, तो ओनली 20-10 बैड ने जिहड़े ऑपरेशनल ने। फर्स्ट डे जिहड़ा स्टार्टिंग डे सी वो उन्होंने वीडियो बना के ते लोगों ने विच पब्लिसिटी शो करके कि देखो जी 100 बैड इंज हो रहे हैं, पर जिवें जिवें ये गल अगे वधी या ऑपरेशनल हो रहे हफ्ता बीतिया उतों बाद दिन वधे ते ए फैसिलिटियां कटदी गईयां उधर रिस्पोंस बेकार आंदा गया। अमिताभ बच्चन ने जिहड़ा 2 करोड़ रुपए दित्ता असीं उहदी निंदा इस करके करदे हां 84 रॉयड्स अजे सानूं भुलिया नहीं हैगा। उहदे च खून का बदला खून, वो बंदा उस टाइम खून का बदला खून मांग रहा है, अज तुसी उहदे कोलों डोनेशन लैके सेवा च लगा रहे हो, तुहाडे कोल कोई पैसे का घाटा है? 2 साल बेमिसाल, ये तो पिछले 8 साल तू है, फिर 2 साल क्यों सुना रहे हैं? बाकी 6 साल कितने गए? बाकी 6 साल का हिसाब कौन देगा? 2 साल बेमिसाल सिर्फ किताबों च ने या इन्हों की आवाज़ चाहिए ने, धरती के उपर कुछ नहीं है। अगर इन्होंने कुछ किया सिख संगत वास्ते दिल्ली की संगत वास्ते की किया सानू इस चीज़ का जवाब देना। ये कहते डायलिसिस सेंटर शुरू किया, डायलिसिस सेंटर शुरू किया 30 के 12 मशीन खराब पई, पुराना ही मशीन तुम्हें लाती हैं, 7.5 साल हॉस्पिटल इस तरह ही पिया रहा, तो तुम्हें ध्यान नहीं आया, ये लास्ट 6 महीने तुम्हें ध्यान आ गया कि असं उस हॉस्पिटल खोल। फिर हॉस्पिटल किनू कहते हैं? हॉस्पिटल खाली डायलिसिस करना हॉस्पिटल नहीं होता, तो फर्स्ट एड तक तो उत्तर मिल नहीं सकती, उन्होंने हॉस्पिटल कहा जाता। भाई जोगा सिंह लंगर हॉल में बना कोविड सेंटर साउथ दिल्ली भोगल क्षेत्र के अंदर जंगपुरा इलाके के अंदर जो बना है, पूछते सिंगा तो सिंह साहब की हेल्प हो रही है सेंटर, तुसी लोकां दी की हेल्प कर रहे हो? वीर जी लोकां दी जो एक तो असी ऑक्सीजन प्रोवाइड करा रहे हैं, किसी नूं ऑक्सीजन की लोड़ है असी ते पेशेंट साढ़े कोल आते हैं, असी ऑक्सीजन लगाते हैं, उन्हों का शुगर लेवल चैक करते हैं, बीपी चैक करते हैं, ऑक्सीमीटर साढ़े कोल हैगे ने, जो लोड़वंद छोटिया मोटिया दवाइया जो विटामिन दी हो गई वो असी प्रोवाइड करते हैं, एम्बूलेंस असी रखी है। अगर तुहाडे इलाके दे अंदर बाला साहब हॉस्पिटल भी तो हैगा ते उधर कौन तैयारी एहो जी स्टार्ट कीती गई? सर बाला साहब हॉस्पिटल नाम सिर्फ उन्होंने बाला साहब हॉस्पिटल महाराज के नाते असी कमेंट करना नहीं चाहते, पर उत्थे कमेटी का कोई इंतजाम ही नहीं है। कोई बंदा अगर स्कूटर तो भी डिग जाता है या पैदल ठोकर खा के डिग जाता है तो उन्होंने फर्स्ट एड देने वास्ते भी उन्होंने कोई चीज़ नहीं हैगी है, वो खाली नाम मात्र वास्ते जी उन्होंने डायलिसिस सेंटर तो खोलिया सी उधर होने। सर 100 बैड नहीं 30 बैड उन्होंने शुरू हुए थे जिदे विचों 12 मशीन उन्होंने कम नहीं कर रही। लास्ट एक महीने तो उत्थे नवा पेशेंट कोई उन्होंने नहीं लिया है और कदू दोबारा लैनगे कोई उम्मीद सानू नज़र नहीं आ रही। पुराना जिहड़ा पेशेंट हैगा उन्होंने ही वो थोड़ा बहुत डायलिसिस कर रहे हैं, वो भी कुछ पेशेंट वो जो उन्होंने को दूजा छोटा हॉस्पिटल उत्थे रैफर कर देते हैं, उत्थे उन्होंने बिल दस देते हैं 40,000 50,000 30,000 रुपया, तो बंदा बड़ी उम्मीद लैके उत्थे आता है लेकिन ना उम्मीद ही करके और पछतांदा होया उतों वापस चला जाता है। दसो हुण ते श्रोमणी अकाली दल बादल पार्टी दे जिहड़े हैगे डीएचएमसी गुरद्वारा कमेटी दी उन्होंने 400 बैड का कोविड सेंटर शुरू करता है, तो फिर इहो जिहे हुण छोटे छोटे सेंटर की लोड़ की पै गई? सेंटरिंग काम जो होते रहे। सर जी उत्थे कल भी साढ़े कोल पेशेंट उत्थों साढ़े कोल वापस आया गुरुद्वारा रकाबगंज साहब तो उन्होंने एडमिशन ही नहीं दिता। वो कहते जी उन्होंने लेवल जो 85 तो उपर होना चाहिए है, साल उन्होंने कोलो कंसट्रेटर जो है वो मेरे ख्याल 85 तो थले वाले लेवल में
ਅਸੀਂ ਤਾਂ 70-72 ਤੋਂ ਉੱਪਰ ਅਸੀਂ ਲੈ ਲੈਂਦੇ ਹਾਂ ਉਹਨੂੰ ਆਕਸੀਜਨ ਲਗਾਉਂਦੇ ਹਾਂ ਔਰ ਕਾਫੀ ਲੋਕ ਸਾਡੇ ਕੋਲੋਂ ਤਕਰੀਬਨ ਜ਼ਿਆਦਾ ਤਾਂ ਨਹੀਂ ਆ ਰਹੇ ਪਰ ਪੰਜ ਛੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਅਤੇ ਤੁਸੀਂ ਉਹਨਾਂ ਪੇਸ਼ੈਂਟਸ ਦਾ ਵੀ ਇੰਟਰਵਿਊ ਲੈ ਸਕਦੇ ਹੋ ਕਿ ਉਹਨਾਂ ਨੂੰ ਕੋਈ ਬੈਨੀਫਿਟ ਇੱਥੋਂ ਮਿਲਿਆ ਕਿ ਨਹੀਂ ਮਿਲਿਆ ਕਿਉਂਕਿ ਹਰ ਬੰਦਾ ਆਪਣੀ ਗੱਲ ਨੂੰ ਵਧਾ ਕੇ ਦੱਸਦਾ ਅਸੀਂ ਆਪਣੀ ਗੱਲ ਨੂੰ ਵਧਾਉਣਾ ਨਹੀਂ ਚਾਹੁੰਦੇ ਅਸੀਂ ਤਾਂ ਸਿਰਫ ਸੇਵਾ ਚਾਹੁੰਦੇ ਹਾਂ ਵਾਹਿਗੁਰੂ ਸੇਵਾ ਬਖਸ਼ੇ ਚਾਹੇ 2 ਪੇਸ਼ੈਂਟ ਆਉਣ ਚਾਹੇ 5 ਆਉਣ ਚਾਹੇ 10 ਆਉਣ ਅਸੀਂ ਸੇਵਾ ਕਰਨੀ ਹੈ ਤੁਹਾਡੇ ਇਲਾਕੇ ਦੇ ਅੰਦਰ 550 ਬੈੱਡ ਦਾ ਹਸਪਤਾਲ ਖੁੱਲ ਰਿਹਾ 100 ਬੈੱਡ ਦਾ ਤਿਆਰ ਹੋ ਗਿਆ ਤੁਹਾਨੂੰ ਤਾਂ ਬੜਾ ਫਾਇਦਾ ਮਿਲ ਰਿਹਾ ਹੋਵੇਗਾ ਸਰ ਸਾਨੂੰ ਅਸੀਂ ਫਾਇਦਾ ਕੀ ਲੈਣਾ ਅਸੀਂ ਤਾਂ ਸੇਵਾ ਕਰਨੀ ਹੈ ਜੇ ਸੰਗਤ ਨੂੰ ਸੇਵਾ ਮਿਲੇ ਤਾਂ ਤਾਂ ਫਾਇਦਾ ਹੈ ਜੇ ਸੰਗਤ ਨੂੰ ਹੀ ਸੇਵਾ ਨਾ ਮਿਲੇ ਉਹਨਾਂ ਹਸਪਤਾਲ ਵੱਲੇ ਵੱਲੇ ਨਾਮ ਕਰਤੇ ਜੀ 500 ਬੈੱਡ 400 ਬੈੱਡ ਉੱਥੇ ਕੋਈ ਬੰਦਾ ਜਾ ਕੇ ਵਾਪਸ ਆ ਜਾਵੇ ਉਹਨੂੰ ਐਡਮਿਸ਼ਨ ਲੈਣਾ ਮਿਲੇ ਤਾਂ 500-400 ਬੈੱਡ ਨੂੰ ਕੀ ਕਰਨਾ ਉਸ ਤੋਂ ਦੇ ਸਾਰਾ 13 ਬੈੱਡ ਤਾਂ ਬੈਟਰ ਹੈ ਜਿੱਥੇ ਘੱਟ ਘੱਟ ਬੰਦਾ ਆਉਂਦਾ ਉਹਦੀ ਉਮੀਦ ਅਨੁਸਾਰ ਉਹਨੂੰ ਆਕਸੀਜਨ ਤਾਂ ਦਿੱਤੀ ਜਾਂਦੀ ਹੈ ਔਰ ਕਈ ਡਾਕਟਰ ਨਾਲ ਅਸੀਂ ਕੰਸਲਟ ਕਰਕੇ ਜੋ ਹੈਲਪ ਉਹਨਾਂ ਦੀ ਹੋ ਸਕਦੀ ਅਸੀਂ ਕਰਦੇ ਹਾਂ ਐਂਬੂਲੈਂਸ ਅਸੀਂ ਰੱਖੀ ਹੋਈ ਹੈ ਲੰਗਰ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ ਕਿਸੇ ਨੂੰ ਆਉਣ ਵਾਸਤੇ ਮੁਸ਼ਕਲ ਹੈ ਉਹਨਾਂ ਕੋਲ ਸਾਧਨ ਨਹੀਂ ਹੈਗਾ ਅਸੀਂ ਆਪਣੀ ਐਂਬੂਲੈਂਸ ਭੇਜਦੇ ਹੈਗੇ ਹਾਂ ਸਾਡੀ ਐਂਬੂਲੈਂਸ ਜਾਂਦੀ ਹੈ ਪੇਸ਼ੈਂਟ ਨੂੰ ਲਿਆਉਂਦੀ ਹੈ ਯੰਗ ਬਲੱਡ ਹੈਗੇ ਉਹ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵੇਲੇ ਤੁਹਾਡੇ ਇਲਾਕੇ ਸਾਊਥ ਦਿੱਲੀ ਦੇ ਅੰਦਰ ਜੰਗਪੁਰਾ ਦੇ ਇਲਾਕੇ ਦੇ ਕੋਲ ਭੋਗਲ ਦੇ ਅੰਦਰ 550 ਬੈੱਡ ਦਾ ਜਿਹੜਾ ਹਸਪਤਾਲ ਬਣ ਰਿਹਾ ਸੀ ਔਰ 100 ਬੈੱਡ ਡਾਇਲ ਸੈਂਟਰ ਸ਼ੁਰੂ ਹੋ ਚੁੱਕਾ ਹੈ ਕਿੰਨਾ ਕੁ ਫਾਇਦਾ ਮਿਲ ਰਿਹਾ ਸੀ ਸੰਗਤਾਂ ਨੂੰ ਇਸ ਕੋਵਿਡ ਕਾਲ ਦੇ ਅੰਦਰ ਜਿਹੜਾ 550 ਬੈੱਡ ਦਾ ਸਟਾਰਟ ਹੋਣਾ ਸੀ ਉਹਦੇ ਨਾਲੋਂ ਉਹ ਜ਼ਿਆਦਾ ਫਾਇਦੇਮੰਦ ਸੀ ਉਹ 100 ਬੈੱਡ ਦੇ ਡਾਇਲਿਸਿਸ ਸੈਂਟਰ ਤੋਂ ਅਸੀਂ ਅੱਜ ਵੇਖ ਰਹੇ ਹਾਂ ਮੇਰੇ ਜਿੰਨੇ ਵੀ ਦੋਸਤ ਨੇ ਜਾਂ ਜਾਣਕਾਰ ਨੇ ਉਹ ਜਿੰਨੇ ਵੀ ਬੰਦੇ ਗਏ ਨੇ ਉੱਧਰ 100 ਡਾਇਲਿਸਿਸ ਸੈਂਟਰ ਦੇ ਹਸਪਤਾਲ 'ਚ ਉਹਨਾਂ ਦਾ ਰਿਸਪੋਂਸ ਇਹੀ ਹੈ ਕਿ ਉੱਧਰ ਕੋਈ ਫੈਸਿਲਿਟੀ ਨਹੀਂ ਹੈ ਕੋਈ ਚੰਗੇ ਤਰੀਕੇ ਦਾ ਸਟਾਫ ਨਹੀਂ ਹੈ ਕੋਈ ਵਧੀਆ ਰਿਸਪੋਂਸ ਨਹੀਂ ਆ ਰਿਹਾ ਅਤੇ ਓਨਲੀ 20 ਅਤੇ 10 ਬੈੱਡ ਨੇ ਜਿਹੜੇ ਓਪਰੇਸ਼ਨਲ ਨੇ ਫਸਟ ਡੇ ਜਿਹੜਾ ਸਟਾਰਟਿੰਗ ਡੇ ਸੀ ਉਹ ਉਹਨਾਂ ਨੇ ਵੀਡੀਓ ਬਣਾ ਕੇ ਅਤੇ ਲੋਕਾਂ ਦੇ ਵਿੱਚ ਪਬਲਿਸਿਟੀ ਸ਼ੋਅ ਕਰਕੇ ਕਿ ਦੇਖੋ ਜੀ 100 ਬੈੱਡ ਇੰਜ ਹੋ ਰਿਹਾ ਪਰ ਜਿਵੇਂ ਇਹ ਗੱਲ ਅੱਗੇ ਵਧੀ ਜਾਂ ਓਪਰੇਸ਼ਨਲ ਹੋ ਰਹੇ ਹਫ਼ਤਾ ਬੀਤਿਆ ਉਹ ਤੋਂ ਬਾਅਦ ਦਿਨ ਵਧੇ ਅਤੇ ਇਹ ਫੈਸਿਲਿਟੀਆਂ ਘੱਟਦੀ ਗਈਆਂ ਉਹਦਾ ਰਿਸਪੋਂਸ ਬੇਕਾਰ ਆਉਂਦਾ ਗਿਆ ਇਹ ਗੱਲ ਵੇਖਣ ਵਾਲੀ ਹੈ ਕਿ ਸਿਰਸਾ ਜੀ ਦੀ ਇਹ ਰਿਸਪੋਂਸੀਬਿਲਟੀ ਸੀ ਜਿਹੜੀ ਸੰਗਤ ਨੂੰ ਤੁਸੀਂ ਵਾਅਦਾ ਕੀਤਾ ਸੀ ਕਿ 100 ਡਾਇਲਿਸਿਸ ਬੈੱਡ ਦਾ 300 ਬੈੱਡ ਦਾ ਵੀ ਤਾਂ ਖੋਲ੍ਹਤਾ ਆਪਣਾ ਕੋਵਿਡ ਕੇਅਰ ਸੈਂਟਰ ਉੱਧਰ ਦਾ ਵੀ ਮੈਂ ਦੱਸ ਰਿਹਾ ਕਿ ਮੈਨੂੰ ਅਸੀਂ ਵੀ ਸੇਵਾ ਕਰ ਰਹੇ ਹਾਂ ਮੇਰੇ ਵੀਰ ਨਾਲ ਕਾਫੀ ਮੇਰੇ ਬੰਦੇ ਪੁੱਛ ਰਹੇ ਨੇ ਕਿ ਉੱਧਰ ਜਿਵੇਂ ਰਕਾਬਗੰਜ ਗੁਰਦੁਆਰੇ ਜਿਵੇਂ ਖੁੱਲ੍ਹਿਆ ਕਿ ਸਾਡਾ ਸੈਂਟਰ ਖੁੱਲ੍ਹਿਆ ਉੱਧਰ ਅਸੀਂ ਜਾ ਰਹੇ ਹਾਂ ਭਾਅ ਜੀ ਕੋਈ ਰਿਸਪੋਂਸ ਨਹੀਂ ਆ ਰਿਹਾ ਕੋਈ ਸਾਡਾ ਐਡਮਿਸ਼ਨ ਨਹੀਂ ਲੈ ਰਿਹਾ ਕੋਈ ਐਕਸਕਿਊਜ਼ਿਸ ਦੇ ਰਹੇ ਨੇ ਲੋਕਾਂ ਨੂੰ ਉਸ ਤਰੀਕੇ ਦੇ ਐਕਸਕਿਊਜ਼ਿਸ ਜਿਵੇਂ ਕਿ ਅਸੀਂ 70 ਜਿਨ੍ਹਾਂ ਦਾ 70 ਲੈਵਲ ਆਕਸੀਜਨ ਆ ਰਿਹਾ ਉਹਨੂੰ ਨਹੀਂ ਲਾਂਗੇ ਫਿਰ ਅਗਲੇ ਦਿਨ ਕਹਿ ਰਹੇ ਹਾਂ ਕਿ ਜਿਨ੍ਹਾਂ ਦਾ 80 ਆ ਰਿਹਾ ਉਹਨਾਂ ਨੂੰ ਐਡਮਿਸ਼ਨ ਨਹੀਂ ਦਾਂਗੇ ਫਿਰ ਕਦੀ ਕਹਿ ਰਹੇ ਨੇ ਕਿ ਅਸੀਂ ਹੁਣ ਤਿਆਰ ਨਹੀਂ ਕੀਤਾ ਚੰਗੇ ਤਰੀਕੇ ਨਾਲ ਅਸੀਂ ਹੁਣ ਪ੍ਰਿਪੇਰੇਸ਼ਨ ਕਰਾ ਰਹੇ ਹਾਂ ਅਤੇ ਐਕਸਕਿਊਜ਼ ਨਾ ਦੇਣ ਉਹਨੂੰ ਇੰਪਲੀਮੈਂਟ ਕਰ ਐਗਜੀਕਿਊਟ ਕਰਨ ਅਤੇ ਲੋਕਾਂ ਨੂੰ ਚੰਗੇ ਤਰੀਕੇ ਨਾਲ ਉਹਨਾਂ ਦਾ ਸੇਵਾ ਦੇਣ ਅਸੀਂ ਪੂਰੀ ਦਿੱਲੀ ਛੱਡੋ ਪੂਰੇ ਦੇਸ਼ ਦੇ ਅੰਦਰ ਸਾਰੇ ਸਿੱਖ ਸੇਵਾ ਕਰ ਰਹੇ ਨੇ ਨਿਸ਼ਕਾਮ ਸੇਵਾ ਕਰ ਰਹੇ ਨੇ ਮਗਰ ਤੁਸੀਂ ਆਪਣੀ ਦਿੱਲੀ ਕਮੇਟੀ ਦੀ ਨਿੰਦਾ ਕਿਉਂ ਕਰ ਰਹੇ ਹੋ ਨਿੰਦਾ ਨਹੀਂ ਕਰ ਰਹੇ ਅਸੀਂ ਬਸ ਉਹਨਾਂ ਨੇ ਜਿਹੜਾ ਐਗਜੀਕਿਊਟ ਕੀਤਾ ਉਹ ਚੰਗੇ ਤਰੀਕੇ ਨਾਲ ਨਹੀਂ ਕੀਤਾ ਉਹ ਲੋਕਾਂ ਨੂੰ ਹੁਣੇ ਐਕਸਕਿਊਜ਼ ਦੇ ਕੇ ਕਿ ਅਸੀਂ 70 ਲੈਵਲ ਦਾ ਨਹੀਂ ਕਰਨਗੇ ਫਿਰ ਅਗਲੇ ਦਿਨ ਕਹਿ ਰਹੇ ਨੇ 80 ਲੈਵਲ ਦਾ ਆਕਸੀਜਨ ਲੈਵਲ ਹੋਏਗਾ ਸਵਾਲ ਉਹੀ ਰਿਪੀਟ ਕਰਾਂਗਾ ਇੱਕ ਪਾਸੇ ਪੂਰੇ ਵਰਲਡ ਦੇ ਅੰਦਰ ਸਿੱਖਾਂ ਦੀ ਵਾਹਵਾ ਹੋ ਰਹੀ ਹੈ ਕਿ ਸੇਵਾ ਕਰ ਰਹੇ ਨੇ ਸੇਵਾ ਕਰ ਰਹੇ ਨੇ ਦਿੱਲੀ ਕਮੇਟੀ ਦੀ ਵਾਹਵਾ ਹੋ ਰਹੀ ਸਿਰਸਾ ਜੀ ਦੀ ਵੀਡੀਓ ਸੁਣ ਲਓ ਤੁਸੀਂ ਜਿੱਦਾਂ ਮਰਜ਼ੀ ਵੀਡੀਓ ਸੁਣ ਲਓ ਕਹਿੰਦੇ ਵਾਹਵਾ ਹੋ ਰਹੀ ਹੈ ਲੋਕ ਸਾਡੇ ਕੋਲ ਕਰੋੜਾਂ ਰੁਪਏ ਚੱਕ ਕੇ ਲੈ ਕੇ ਰਹੇ ਨੇ ਈਵਨ ਅਮਿਤਾਬ ਬੱਚਨ ਵਰਗੇ ਬੰਦੇ ਨੇ 2-2 ਕਰੋੜ ਰੁਪਏ ਤੁਹਾਨੂੰ ਦਿੱਤੇ ਦਾਨ ਫਿਰ ਤੁਸੀਂ ਨਿੰਦਾ ਕਰ ਰਹੇ ਹੋ ਕੰਮ ਨਹੀਂ ਹੋ ਰਿਹਾ ਸਰ ਦੇਖੋ ਦਾਨ ਜਿਹੜਾ ਦਿੱਤਾ ਜਾਂਦਾ ਉਹ ਆਪਣੀ ਮਰਜ਼ੀ ਨਾਲ ਦਿੱਤਾ ਜਾਂਦਾ ਮੰਗ ਕੇ ਨਹੀਂ ਲਿਆ ਜਾਂਦਾ ਪਹਿਲੀ ਗੱਲ ਤਾਂ ਦੂਜੀ ਗੱਲ ਅਮਿਤਾਬ ਬੱਚਨ ਨੇ ਜਿਹੜਾ 2 ਕਰੋੜ ਰੁਪਏ ਦਿੱਤਾ ਅਸੀਂ ਉਹਦੀ ਨਿੰਦਾ ਇਸ ਕਰਕੇ ਕਰਦੇ ਹਾਂ 84 ਰੋਇਡਸ ਅਜੇ ਸਾਨੂੰ ਭੁੱਲਿਆ ਨਹੀਂ ਹੈਗਾ ਉਹਦੇ 'ਚ ਖੂਨ ਕਾ ਬਦਲਾ ਖੂਨ ਉਹ ਬੰਦਾ ਉਸ ਟਾਈਮ ਖੂਨ ਦਾ ਬਦਲਾ ਖੂਨ ਮੰਗ ਰਿਹਾ ਅਤੇ ਅੱਜ ਤੁਸੀਂ ਉਹਦੇ ਕੋਲੋਂ ਡੋਨੇਸ਼ਨ ਲੈ ਕੇ ਸੇਵਾ 'ਚ ਲਗਾ ਰਹੇ ਤੁਹਾਡੇ ਕੋਲ ਕੋਈ ਪੈਸੇ ਦਾ ਘਾਟਾ ਹੈ ਤੁਸੀਂ ਸੇਵਾ ਤਾਂ ਕਰੋ ਪੈਸਾ ਤੁਹਾਡੇ ਕੋਲ ਬਰਸਾਤ ਹੀ ਜ਼ਰਾ ਬਰਸੇਗਾ ਤੁਹਾਨੂੰ ਕੀ ਲੋੜ ਹੈ ਦਿੱਲੀ ਕਮੇਟੀ ਪਿਛਲੇ 2 ਸਾਲ ਤੋਂ ਇੰਨੀ ਸੇਵਾ ਕਰ ਰਹੀ ਉਹਨਾਂ ਦਾ ਨਾਰਾ ਵੀ ਇਲੈਕਸ਼ਨ ਦੇ ਇਲੈਕਸ਼ਨ ਦਾ ਨਾਰਾ ਵੀ ਆਈ ਰਿਹਾ ਸੀ 2 ਸਾਲ ਬੇਮਿਸਾਲ ਤੁਸੀਂ ਕਿਹਾ ਸੇਵਾ ਨਹੀਂ ਕਰ ਰਹੀ ਸਰ 2 ਸਾਲ ਬੇਮਿਸਾਲ ਇਹ ਤਾਂ ਪਿਛਲੇ 8 ਸਾਲ ਤੋਂ ਹੈਗੇ ਨੇ ਫਿਰ 2 ਸਾਲ ਕਿਉਂ ਸੁਣਾ ਰਹੇ ਨੇ ਬਾਕੀ 6 ਸਾਲ ਕਿੱਥੇ ਗਏ ਬਾਕੀ 6 ਸਾਲ ਦਾ ਹਿਸਾਬ ਕੌਣ ਦੇਗਾ 2 ਸਾਲ ਬੇਮਿਸਾਲ ਸਿਰਫ ਕਿਤਾਬਾਂ 'ਚ ਨੇ ਜਾਂ ਇਹਨਾਂ ਦੀ ਆਵਾਜ਼ 'ਚ ਹੈਗੇ ਨੇ ਧਰਤੀ ਦੇ ਉੱਪਰ ਕੁਛ ਨਹੀਂ ਹੈ ਅਗਰ ਇਹਨਾਂ ਨੇ ਕੁਛ ਕੀਤਾ ਸਿੱਖ ਸੰਗਤ ਵਾਸਤੇ ਦਿੱਲੀ ਦੀ ਸੰਗਤ ਵਾਸਤੇ ਕੀ ਕੀਤਾ ਸਾਨੂੰ ਇਸ ਚੀਜ਼ ਦਾ ਜਵਾਬ ਦੇਣ ਨਾ ਇਹ ਕਹਿੰਦੇ ਡਾਇਲਸਿਸ ਸੈਂਟਰ ਸ਼ੁਰੂ ਕੀਤਾ ਡਾਇਲਸਿਸ ਸੈਂਟਰ ਸ਼ੁਰੂ ਕੀਤਾ 30 ਦੇ ਵਿੱਚੋਂ ਤੁਹਾਡੀਆਂ 12 ਮਸ਼ੀਨਾਂ ਖਰਾਬ ਪਈਆਂ ਪੁਰਾਣੀਆਂ ਮਸ਼ੀਨਾਂ ਤੁਸੀਂ ਲਾਤੀਆਂ 7.5 ਸਾਲ ਹੋਸਪਿਟਲ ਇਸ ਤਰ੍ਹਾਂ ਹੀ ਪਿਆ ਰਿਹਾ ਤਾਂ ਤਾਂ ਤੁਹਾਨੂੰ ਧਿਆਨ ਨਹੀਂ ਆਇਆ ਇਹ ਲਾਸਟ 6 ਮਹੀਨੇ 'ਚ ਤੁਹਾਨੂੰ ਧਿਆਨ ਆ ਗਿਆ ਕਿ ਅਸੀਂ ਉਸ 'ਤੇ ਹੋਸਪਿਟਲ ਖੋਲ੍ਹ ਫਿਰ ਹੋਸਪਿਟਲ ਕਿਹਨੂੰ ਕਹਿੰਦੇ ਨੇ ਹੋਸਪਿਟਲ ਖਾਲੀ ਡਾਇਲਸਿਸ ਕਰਨਾ ਹੋਸਪਿਟਲ ਨਹੀਂ ਹੁੰਦਾ ਤੁਹਾਨੂੰ ਫਸਟ ਏਡ ਤੱਕ ਤਾਂ ਉੱਥੇ ਮਿਲ ਨਹੀਂ ਸਕਦੀ ਉਹਨੂੰ ਹੋਸਪਿਟਲ
दुनिया तो सब तो वड्डा डायलिसिस सेंटर खोलता सर कैन से सब तो वड्डा है ना जमीनी हकीकत देखो ना तुसी उठे जाके पिछले एक महीने तो उठे एक भी नवा रजिस्ट्रेशन नहीं होया है पुराने पेशेंट दी वो डायलिसिस कर रहे ने तुसी एक बारी ग्राउंड रिपोर्ट जाके देखो सही कैन उते मैं भी जो मर्जी कहता कैन से कोई जोर थोड़ा लगता है लेकिन वो इंप्लीमेंट तो होना चाहिए हकीकत तो होनी चाहिए है असं हकीकत दसना चाह रहे हैं तुहानू तो